Alright everyone, ਤੇ ਇਸ ਰੀਆਰਡਰ ਦੇ ਵਿੱਚ ਦੇਖਦੇ ਹਾਂ ਕਿ ਸਭ ਤੋਂ ਜ਼ਿਆਦਾ ਰਿਪੀਟਡ ਵਰਡ ਕੀ ਆ। ਇਹਦੇ ਵਿੱਚ ਮੈਨੂੰ ਦਿਖ ਰਿਹਾ ਇਜਿਪਟ, ਇਜਿਪਸ਼ਨਸ, ਪਿਰਾਮਿਡਸ, ਤੇ ਜ਼ਾਹਿਰ ਜੀ ਗੱਲ ਇਹ ਇਜਿਪਸ਼ਨਸ ਦੇ ਬਾਰੇ ਹੀ ਆ। ਓਕੇ, ਲੈਟਸ ਡੂ ਦਿਸ। ਇਹਨੂੰ ਪੜ੍ਹ ਕੇ ਦੇਖਦੇ ਹਾਂ ਕਿ ਕੀ ਹੋਗਾ, ਬਟ ਦਿਸ ਡਜ਼ ਨਾਟ ਮੀਨ ਇਹ ਤੇ ਇੰਟਰੋਡਕਸ਼ਨ ਹੋਣ ਤੋਂ ਰਿਹਾ। ਈਵਨ ਪਾਇਰੀ ਕਮ ਮੇਨਲੀ ਫਰਮ ਪਿਰਾਮਿਡ ਟੈਂਪਲਸ, ਨਾ ਇਹ ਵੀ ਨਹੀਂ ਹੋਗਾ। ਤੇ ਇਹਦੇ ਵਿੱਚ ਅਗਰ ਤੁਸੀਂ ਕੰਪੇਅਰ ਕਰੋਗੇ, let's look at this. Most of our traditional sources of information about old kingdoms are those concerned with death and tribe rituals surrounding death. So it thoda ja detailed, yeah. Okay, we know infinitely about the wealthy people of Egypt than we know about the ordinary people, as almost all the monuments were made for the rich and influential. Okay, houses in which ordinary people lived had not been preserved, and when most people died, they were buried in simple graves. Okay, I think it would be this one. क्योंकि ਆਪਾਂ ਗੱਲ ਕਰ ਰਹੇ ਸੀ ਕਿ ਇਜਿਪਟ ਔਰ ਪਿਰਾਮਿਡਸ ਦੇ ਬਾਰੇ, ਤੇ ਇਹਨੂੰ ਪੜ੍ਹ ਕੇ ਦੇਖੋ ਕਿ ਲਿਖਿਆ we know infinitely more about the wealthy people of Egypt than we do about the ordinary people, as almost all the monuments were made for the rich and the influential. Okay, ਦੂਜਾ ਸੈਂਟੈਂਸ ਦੇਖਾਂਗੇ ਤੇ ਇਹਦੇ ਵਿੱਚ ਇਹ ਲਿਖਿਆ ਹੋਇਆ houses in which ordinary Egyptians lived had not been preserved, and when most people died they were buried in simple graves with few funerary goods. So ਆ ਦੇਖੋ ਇੱਥੇ ਇੱਕ ordinary ਲਿਖਿਆ, ਇੱਥੇ ਵੀ ordinary ਲਿਖਿਆ, ਮੈਚਿੰਗ ਵਰਡਸ ਨੇ ਤੇ ਜ਼ਰੂਰ ਇਹ ਪੈਰ ਬਣਾਉਣਗੇ। ਓਕੇ, ਦੂਜੀ ਚੀਜ਼ ਦੇਖਦੇ ਹਾਂ। I would go with this next, क्योंकि next sentence ध्यान ना पढ़ो, इसे लिखा most of our traditional sources of information about the old kingdom are those concerned with the death and the rituals surrounding death. These include pyramids, tombs, graves, but also statues, reliefs and paintings. ਤਾਂ ਉਸੇ ਚੀਜ਼ ਦੀ ਗੱਲ ਹੋ ਰਹੀ ਆ। ਪਹਿਲੇ ਦੋ ਸੈਂਟੈਂਸ 'ਚ ਕੰਪੈਰੀਜ਼ਨ ਕੀਤਾ ਕਿ ਜਿਹੜੇ ਇਨਫਲੂਐਂਸ਼ੀਅਲ ਪੀਪਲ ਸੀ ਸਿਰਫ ਉਹਨਾਂ ਦੇ ਲਈ ਚੀਜ਼ਾਂ ਬਣਾਈ ਜਾਂਦੀ ਆ, ਆਰਡੀਨਰੀ ਵਾਲਿਆਂ ਦੇ ਲਈ ਬਣਾਈ ਨਹੀਂ ਜਾਂਦੀ ਸੀ, ਕਿਉਂਕਿ ਉਹਨਾਂ ਨੂੰ ਸਿਰਫ ਦਫਨਾਇਆ ਜਾਂਦਾ ਸੀਗਾ। ਤੇ ਹੁਣ ਇਹ ਕਹਿ ਰਹੇ ਕਿ ਆਪਣੀ ਸੋਰਸ ਵੀ ਉਹੀ ਆ, ਪਿਰਾਮਿਡ, ਟੂਮਸ, ਗ੍ਰੇਵਸ ਔਰ ਸਟੈਚੂ। ਓਕੇ, ਤੇ ਨੈਕਸਟ ਕਿਹੜਾ ਸੈਂਟੈਂਸ ਆਉਣਾ ਚਾਹੀਦਾ? ਬਟ ਦਿਸ ਡਜ਼ ਨਾਟ ਮੀਨ that death was Egyptians only preoccupation. This, I don't understand this. I can see a matching word over here. Even papyri come mainly from pyramid temples. ਤੇ ਇੱਥੇ ਮੈਨੂੰ ਪਿਰਾਮਿਡ ਤੇ ਪਿਰਾਮਿਡ most likely ਇਹ ਪੈਰ ਹੋਣਾ ਚਾਹੀਦਾ। I'm taking a hunch at this. ਤੇ ਇੱਕ ਆ ਜਿਹੜਾ ਸੈਂਟੈਂਸ ਆ, ਇਹਨੂੰ ਆਪਾਂ ਕਨਕਲੂਜਨ ਨੂੰ ਪਾ ਦਿੰਦੇ ਹਾਂ। ਹੁਣ ਕਈ ਜਾਣੇ ਇਹ ਸੋਚ ਰਹੇ ਹੋਗੇ ਕਿ ਬਟ ਸਰ ਆਪਾਂ ਕਲਾਸ 'ਚ ਤੇ however, thus ਮਤਲਬ thus therefore hence ਇਸ ਤਰ੍ਹਾਂ ਦੇ ਵਰਡਸ ਨੂੰ ਆਪਾਂ ਕਨਕਲੂਜਨ ਲੈ ਕੇ ਚੱਲਦੇ, ਬਟ ਕਨਕਲੂਜਨ ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ ਕੰਜੰਕਸ਼ਨਸ ਨਾਲ ਸ਼ੁਰੂ ਹੁੰਦਾ ਸੈਂਟੈਂਸ ਵੀ ਕਨਕਲੂਜਨ ਹੋ ਸਕਦਾ ਹੈ। ਇਸ ਦਾ ਕੋਈ ਰੂਲ ਹੈ ਕਿ ਨਾ ਹੋ, ਠੀਕ ਹੈ। ਸੋ ਬੀ ਕੇਅਰਫੁਲ ਵਿਦ ਦਿਸ। I'm not too sure, I'm taking a hunch. Let's see ਕੀ ਹੁੰਦਾ। ਓਕੇ, it is fully correct. ਇੱਕ ਚੀਜ਼ ਹਮੇਸ਼ਾ ਯਾਦ ਰੱਖੋ, ਜਦੋਂ ਤੁਸੀਂ ਰੀਆਰਡਰ ਸੋਲਵ ਕਰਨੇ ਆ ਨਾ, ਸਭ ਤੋਂ ਕਾਮਨ ਰੂਲ ਹੈਗਾ ਮੈਚਿੰਗ ਵਰਡਸ ਲੱਭਣ ਦੀ ਕੋਸ਼ਿਸ਼ ਕਰੋ। ਜਿੱਦਾਂ ਇਹਦੇ ਵਿੱਚ ਆਰਡੀਨਰੀ ਸੀਗਾ, ਠੀਕ ਹੈ ਜੀ, ਇਹਦੇ ਵਿੱਚ ਇਹਨਾਂ ਨੇ ਗ੍ਰੇਵਸ ਦੀ ਗੱਲ ਕੀਤੀ ਹੋਈ ਸੀ ਤੇ ਇੱਥੇ ਵੀ ਗ੍ਰੇਵਸ ਦੀ ਗੱਲ ਕੀਤੀ ਹੋਈ ਸੀਗੀ। ਇਹਦੇ ਵਿੱਚ ਪਿਰਾਮਿਡ ਸੀਗਾ ਤੇ ਇੱਥੇ ਵੀ ਪਿਰਾਮਿਡ ਦਿਖ ਰਿਹਾ ਮੈਨੂੰ, ਔਰ ਇਹ ਸਭ ਤੋਂ ਆਡ ਸੈਂਟੈਂਸ ਸੀ ਤੇ ਤਾਂ ਇਹਨੂੰ ਮੈਂ ਐਂਡ 'ਚ ਲਾਤਾ।